छोरे चौकी दे रहे जल्दी जल्दी बना लाए आवन आले मेनू मुंडा पसंद ना आया ना तो मैं शादी कोई नहीं करनी मैं उसे डॉक्टर नाल शादी करनी जड़ा मेरे नाल पढ़दा है वाह मेरी धी वाह सदके तैथों वाह तेरीया फरमाइशा ओए असन जट बंदे हैं ते पढ़ा लिखा मैं जवाई बना लवा अब्बा मन मेनू इतना पढ़ाया लिखाया खैर ही आई अगर मेरे को सारी जिंदगी चाऊ बनवावनी हां ते पोसियां मिलवावनी हां मोड़ ही आ काम कराई रखे हां मेरे को ओए हां हां पता है जेडी तू पढ़ी लिखी हुई है तू एडी डॉक्टर नहीं है जे तू दाई है दाई ओए अब्बा जो कुछ मियां हां ते सही ना पढ़िया लिखे तो शुमार हो गई है ना है और मैं डंगली नाल परना छड्डी हां पढ़ ले के तो तू डॉक्टर बन गई है MBBS है अब्बा ना आदा मगज खपा ते ना मेनू खपा ठीक है ना मैं गल सो दी हिक्का कर छड्डी है अब्बा क्यों लड़ाई गत्ती बैठे ने कार च लड़ाई नहीं एदी फरमाइश नहीं चल सकदी जे मैनू छोर पसंद आ गया ते शादी तेरी उससे ना ली होगी अब्बा मुड़ तू ओदे नाल जिंदगी गुजारी मैं ता फाया लेके लटक के मर वैसा आ वेख ला बहन दे करतूतां जबान मरेंदी है पियो दे को जबान ओ मेरी बहन मैं तेरे को हाथ जोड़ना जो अब्बा आखदा ओए तू मान ले होवणा ही वो जेड़ा पियो आखणा तेनु समझा ला मैं समझा लेना अब्बा हुन तू गुस्सा ते ना कर गुस्सा नहीं मेरा पारा गरम होए खले मेनू कावड़ चढ़ी खली है मेरे खून च गैरत है अच्छा ठीक है अब्बा हौसला ते कर समझा इनू वाह भाई वाह अब्बा गल्ला तो तुसी यही करदे बैठे बंदा के तुसी किसे नाल मेनू फद लिया ते ए घट है ए घट करतूत कीती बैठी है तेनू अक्ल ही कोनी प्यो दे को जुबान मरेनी है तो एक चोरी तो दूसरा सीना चोरी मेरे नाल ज्यादा बड़बड़ ना करो बस बड़बड़ नहीं करो ए तो आना पटक दे समझा ला ओ मेरी बहन चुप कर जा देख मैं तेरे को हाथ जोड़े ने कुछ ते शर्म कर ला तू वो फिरावा तू तो बिल्कुल ही खड्डा मैं तो अब्बे ते गई हां अब्बे वाली हरकतां ने आए मेरे अब्बे वाली हरकतां ते ना जा हुन चुप करके जुबान नहीं मारनी आवन वाले तू ना देखू तेरा साह ना निकले चुप करके सिर साड़ के बैठी रे मैं जेड़ी मैं गल विच कर छोड़ा वो फैसला उसी ठीक है मुड़ मैं गोट जा गोट छोड़ मैं जा गोट जा ये दिखाएश मैंने ये भी पूरी ना करनी पाए जा तू ਇੱਥੇ ਕੀ ਸਦ ਘਰੇ ਆ ਕੇ ਮੇਰਾ ਚੰਗਾ ਅਦਬ ਕੀਤੀ ਖੜਤਾ ਜੋ ਮੈਂ ਵੀ ਤੇਰਾ ਕਰਾਂ ਮੈਂ ਤੇ ਤੈਨੂੰ ਇਵੇਂ ਵੜ ਤਾ ਬਹੁ ਬਹੁ ਤੇਰੀਆਂ ਆਤਾਂ ਐਵੇਂ ਦੀਆਂ ਤੇਰੀਆਂ ਆਤਾਂ ਤੂੰ ਮੈਂ ਅੰਨਾ ਵੇ ਤੂੰ ਵੇਖ ਕੇ ਲੈ ਲਵੇਂ ਉਸ ਤੇ ਮੇਰੇ ਪਿਓ ਦੇ ਪੈਰਾਂ 'ਚ ਵੀ ਨਹੀਂ ਉੱਠਦਾ ਹਾਂ
ਓ ਮੂਨੂ ਡਾਮਲਾ ਮੂਨੂ ਡਾਮਲਾ ਚੁੱਪ ਕਰਕੇ ਬਹਿ ਜਾ ਪਈ ਤੇ ਰਿਸ਼ਤਾ ਲਵਣ ਆ ਬੈਠਿਆ ਰਿਸ਼ਤਾ ਲਵਣ ਓ ਤੇਰੀ ਹਰਕਤ ਵੇਖ ਕੇ ਉਹਨਾਂ ਨਹੀਂ ਦੇਵਣਾ ਰਿਸ਼ਤਾ ਅਗੇ ਲਗੇ ਖਲੋਰਾ ਚੁੱਪ ਕਰਕੇ ਬਹਿ ਵੇ ਚੁੱਸੀ ਹੋਈ ਅੰਬੀਆ ਤਮੀਜ਼ ਨਾਲ ਬੋਲ ਮੇਰਾ ਨਿੱਕਾ ਬਿਰਾਜ ਤੈਨੂੰ ਤਮੀਜ਼ ਦੀ ਕਾ ਨਹੀਂ ਬਾਹਰ ਅੰਦਰ ਇੱਕੋ ਜਿਹੀ ਹੈ ਸ਼ੁਕਰ ਕਰ ਤੈਨੂੰ ਮੇਰੇ ਬਿਰਾ ਲਾ ਲਿਆ ਨਹੀਂ ਤਾਂ ਤੈਨੂੰ ਕੋਈ ਚੱਕ ਹੀ ਲੈਂਦਾ ਕੋੜੇ ਮੂੰਹ ਵਾਲਾ ਬਕਵਾਸ ਹੋਸ਼ ਨਾਲ ਕਰ ਤੇਰੀ ਭੈਣ ਨਾ ਮੇਰੇ ਬਿਰਾ ਨਾਲ ਜਾਵੇ ਆ ਨਾ ਤਾਂ ਮੈਂ ਤੁਹਾਡੀ ਅੱਗ 'ਚ ਨਹੀਂ ਪੰਦੀ ਆ ਸੁਣਾਈ ਵੱਟੇ ਤੇ ਪਰਨੀਂਦੀ ਆ ਓਏ ਮੇਰੀ ਸਬਰ ਨਾਲ ਗੱਲ ਸੁਣੋ ਪਹਿਲੇ ਚਾਹ ਪੀ ਲੈਨੇ ਆ ਤੇ ਇਹ ਗੱਲਾਂ ਮੋੜ ਕਰ ਲੈ ਸਾਂ ਤੁਹਾਡੇ ਪਿਆਰ ਮੁਹੱਬਤ ਵਾਲੀਆਂ ਸਲੂਕ ਬੜੇ ਤੁਹਾਡੇ ਵਿੱਚ ਸਾਰਿਆਂ ਦੇ ਵਿੱਚ ਓ ਚਾਹ ਲਾਇਓ ਚਾਹ ਨੰਦੀ ਓ ਤੇ ਮੋੜੀ ਨਾ ਦੀਆਂ ਗੱਲਾਂ ਸੁਣਨੇ ਆ ਓ ਹੋ ਡੱਟੀਏ ਬਾਜੀ ਤੇ ਅੱਜ ਲੈ ਵੀ ਪਲੇਟਾਂ ਦੀ ਗੱਤੋਂ ਮੱਖੀਆਂ ਨਾਲ ਭਰੀ ਪਈ ਹੈ ਤੈਨੂੰ ਮੈਂ ਯਾਰੀ ਹੋਣਾ ਸਖਾ ਵੀ ਹੈ ਤੇ ਮੋੜ ਕੀ ਹੈ ਪਾ ਦਿਓ ਮਹਿਮਾਨ ਹੈ ਨਾ ਆਪਣੇ ਬਾਜੀ ਤੇ ਜਿੱਥੋਂ ਲਾਇਆ ਤੇ ਉਸ ਤੋਂ ਵੀ ਪਲਾਟ ਤੇ ਮੱਖੀਆਂ ਦਾ ਢੇਰ ਲੱਗਾ ਪਿਆ ਤੇ ਹੁਣ ਪਿਆ ਨਹੀਂ ਮੱਖੀਆਂ ਸਖਾ ਇਹ ਚਾਹ ਚੀ ਤੇ ਡਾਇ ਪਾਉਂਦੇ ਜਦੋਂ ਵੇਖੀਆਂ ਨੇ ਅੱਖੀਆਂ ਨਾਲ ਵੀ ਉੱਤੇ ਮੱਖੀਆਂ ਤੇ ਮੋੜ ਲਵਣ ਦੀ ਕਿਹੜੀ ਲੋੜ ਆਈ ਮੇਰੇ ਦੀ ਓ ਮੈਂ ਤਾਂ ਲਊ ਕੋਈ ਨਾ ਮੂੰਹ ਮੇਰੇ ਵਿਰਾਹ ਆਖਿਆ ਲੈ ਲਾ ਉਹ ਕਿਹੜੇ ਦੇ ਨਾਮ ਬੋਕੇ ਵਾਲੇ ਬੰਦੇ ਲਗ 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 ਲੇ ਉਹ ਖੰਜ਼ੀਰ ਆ ਅਸੀਂ ਬੰਦੇ ਬੁੰਦੇ ਨਹੀਂ ਤੈਨੂੰ ਨਜ਼ਰ ਆਏ ਚੰਗੇ ਭਲੇ ਖਾਨਦਾਨੀ ਬੰਦੇ ਆ ਇਹ ਆਪ ਧੱਕੋ ਤੇ ਖਾਓ ਅਸਾਂ ਨਹੀਂ ਖੰਦੇ ਚਾਚਾ ਹੋਰ ਖਾ ਤੇ ਲਵਣ ਦੇ ਖਾਓ ਸ਼ੁਰੂ ਕਰੋ ਆ ਜਾਓ ਨੇੜੇ ਕਰ ਲਓ ਮੰਜੀ ਇਹ ਅਸੀਂ ਤੁਹਾਡੇ ਕੋਲ ਲਿਆਂਦੀ ਜੇ ਅਸੀਂ ਖਾਣੀ ਹੁੰਦੀ ਤਾਂ ਉੱਥੇ ਖਾ ਸਕਦੇ ਸੀ ਤੁਸੀਂ ਰਲੇ ਖਾਓ ਬਸ ਤੁਸੀਂ ਖਾਓ ਹੁਣ ਆਜੋ ਦੇਖੜਾ ਖਾ ਯਾਰ ਨਹੀਂ ਖਾਣਾ ਨਾ ਖਾ ਹਾਂ ਨਹੀਂ ਭੈਣ ਖਾ ਲੈ ਬਾਲ ਤੁਸੀਂ ਖਾ ਲੈ ਆ ਮੈਨੂੰ ਚੋਰ ਇੱਕ ਸਮੋਸਾ ਦੇ ਚਾ ਆ ਆ ਵੇਖ ਲੈ ਮੈਨੂੰ ਰਾਜ ਨਹੀਂ ਕਰੇ ਤਾਂ ਮੈਂ ਨਾ ਇਹ ਸਮੋਸੇ ਸਾਰੇ ਦੀ ਸਵਾਂਡ ਲੈ ਅਤੇ ਅੱਗੇ ਲਈ ਚੋਖਾ ਵਧਿਆ ਪਰ ਜਾਈ ਜੋੜ ਜਾ ਖਾ ਪਰੇ ਹਲਕੀਆਂ ਬਲਾਈਆਂ ਨਾ ਸ਼ਾਇਕਾ ਨਹੀਂ ਛੱਡਣੀ ਹੈ ਆ ਵੇਖੀ ਨਾ ਹੁੰਦਾ ਪਿਓ ਦੀ ਸਮੋਸਾ ਜਲੇਬੀਆਂ ਹਾਰ ਸੇ ਚਾ ਕੇ ਤਿੱਕੀ ਤਿੱਕ ਹੋਤੇ ਹਲਕੀ ਬਲਾਇਆ ਆ ਤੁਮ ਨਹੀਂ ਜਾਦੇ ਆ ਆਈ ਮੂੰਹ ਵਾਲੇ ਵੇਖ ਆ ਇਹ ਨਾ ਮੂੰਹ ਡਿੱਫੇ ਵਰਗਾ ਆ ਚਾਚਾ ਆ ਮੱਖੀਆਂ ਤੁਸੀਂ ਰੱਖੀ ਤੇ ਰੱਖੀ ਹੋਈਆਂ ਏ ਮੇਰਾ ਪੁੱਤ ਤੂੰ ਹੰਦੇ ਰਲੇ ਆਈਆਂ ਆ ਵਾ ਆ ਰੁਕ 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 ਤਮੀ ਨਹੀਂ ਬੋਲੀ ਤੈਨੂੰ ਹਮਦਰਦੀ ਨੇ ਕੀਤੀ ਜਲੇਬੀ ਤੇ ਉਹ ਸਮੋਸਾ ਰਲਾ ਬੈਠਾ ਤੇ ਥੋੜਾ ਜਿਹਾ ਤਬੀਅਤ ਮੇਰੀ ਵਿਗੜ ਗਈ ਹੈ ਚਾਚਾ ਤੂੰ ਵੀ ਤਬੀਅਤ ਬਾਰੀ ਤੇ ਮਗਰ ਸਾਰੇ ਇੱਕੇ ਵਾਰੀ ਮੂੰਹ ਚ ਗੱਤ ਗਏ ਮੈਂ ਕਿ ਮੇਰੀ ਧੀ ਮਹਿਮਾਨ ਲਾਇਆ ਨਾ ਖਾਵਾਂ ਤੇ ਮੁੜੇ ਰਾਂਝੋ ਪਹੁੰਚ ਸ਼ਾਇਦ ਵੇਖ ਕੇ ਪਿੱਗਲ ਗਏ ਤੂੰ ਵੀ ਬਰਦਾਸ਼ਤ ਕਰਕੇ ਖਾਵੇਂ ਜਿਤਨੇ ਤੇਰਾ ਢੇਡ ਬਰਦਾਸ਼ਤ ਕਰੇ ਉਹ ਖਾਂਦੇ ਪੀਂਦੇ ਤਾਂ ਸੱਗੇ ਹੀ ਰਾਂਨੇ ਆ ਉਹ ਤੁਸੀਂ ਮਹਿਮਾਨ ਆਏ ਮੈਂ ਕਿ ਇਹਨਾਂ ਦਾ ਦਿਲ ਨਾ ਟੁੱਟ ਜਾਵੇ ਜੇ ਮੈਂ ਨਾ ਖਾਦਾ ਤਾਂ ਅੱਗੇ ਪਿੱਛੇ ਜਿਵੇਂ ਬਦਤਮੀਜ਼ੀ ਨਾਲ ਖਾਂਦੇ ਹੋ ਜੀ ਹੁਣ ਖਾਦਾ ਨਹੀਂ ਚਾਚਾ ਹੁਣ ਵੀ ਆ ਸਾਰਾ ਕੁਝ ਤੂੰ ਖਾ ਸਾਰੀਆਂ ਰਿਫਾ ਸ਼ਿਫਾ ਤੇਰੀਆਂ ਉੱਤੇ ਆਣ ਪਈਆਂ ਹੁਣ ਮੇਰੀ ਤਾਂ ਬਸ ਤੇ ਤੁਸੀਂ ਮੈਨੂੰ ਇਹ ਗੱਲ ਦੱਸੋ ਮੇਰਾ ਵਿਰਾਗ ਆਪਣੇ ਘਰੇ ਵੀ ਕੰਜਰ ਖਾਨਾ ਕਰਦੇ ਜਿਹੜਾ ਇੱਥੇ ਆ ਕੇ ਕੀਤਾ ਹੈ ਅਸੀਂ ਨਹੀਂ ਕੀਤਾ ਕੰਜਰ ਖਾਨਾ ਤੇਰੇ ਪਿਓ ਕੀਤਾ ਸੀ ਤਾਂ ਚੁੱਪ ਕਰਕੇ ਬੈਠਿਆ ਸੀ ਕੀ ਬਾਤ ਹੈ ਮੇਰੇ ਪਿਓ ਕੀਤਾ ਮੈਂ ਸੁਣਦੀ ਨਹੀਂ ਖੜਤੀ ਮੈਂ ਕੋਡ ਰਹੀ ਹਾਂ ਤੁਹਾਡੇ ਤੋਂ ਦੂਰ ਬੈਠੀ ਹੋਈ ਹਾਂ ਮੈਂ ਆ ਜਿਹੜੀ ਸ਼ਾਇ ਹੁਣ ਬੱਚੀ ਪਈ ਰਹੀ ਦੀ ਗੋਤ ਕਰਕੇ ਮੈਂ ਜਿੰਜ ਖਵਾਓ ਓਏ ਲੈ ਜਾਓ ਮਿਹਣੇ ਦੇਂਦੇ ਬੈਠੋ ਲੈ ਜਾਓ ਨਾਲ ਉਹ ਤੂੰ ਵਿੱਚ ਰਿੱਪੂ ਸੱਟੀਆਂ ਦੇ ਵਿੱਚ ਖੱਗਦਾ ਰਹੀਆਂ ਇਹ ਰਾਤ ਕਾਵਨ ਪਾ ਛੁੜਾ ਅੱਗੇ ਸਾਈਓ ਜੀ ਜਲੇਬੀ ਕੋਦੀ ਵੇਖੇ ਹੋਈਆਂ ਕਾਵਨ ਨੂੰ ਪਾ ਚ ਅੱਗੇ ਤਾਂ ਤੂੰ ਅੰਨ ਦੇ ਤੇਰਾ ਪਾ ਗਿਆ ਤਾਂ ਹੁਣ ਤੇ ਯਕਦਮ ਨਖਰੇ ਆ ਗਨ ਅੱਧੀ ਨਾਲ ਗਣੀ ਤਾਂ ਤੂੰ ਖਾ ਗਿਆ ਆਖ ਲੈ ਤਾਂ ਬੱਚੇ ਮੋਏ ਤੂੰ ਸਕੇ ਛੱਡ ਕੀ ਕਰਦਾ ਮੂੰਹ ਤਾਂ ਪਾ ਵੀ ਹੱਟ ਤੇ ਮੈਨੂੰ ਲੱਗ ਗਿਆ ਪਤਾ ਇਹ ਸ਼ੁਕਰ ਕਰਵਾ ਜੇ ਤਾਂ ਮੈਂ ਤੁਹਾਡੇ ਨਾਲ ਰਿਸ਼ਤਾ ਦੀ ਹਾਂ ਨਹੀਂ ਕੀਤੀ ਐ ਸਰੀ ਇੱਕ ਜਲੇਬੀ ਦੇ ਪਿੱਛੇ ਤੁਸੀਂ ਇੰਨਾ ਫਸਾਦ ਗੱਤੀ ਬੈਠੇ ਹੋ ਚੁੱਪ ਕਰੋ ਹੋਰ ਰੋਲਾ ਮਿਟਾਓ ਚਾਚਾ ਠੱਡਾ ਚੱਲ ਵੇ ਗੱਲ ਨਿਬੇੜ ਉੱਠੀ ਤਾਂ ਉਹ ਗੱਲ ਨਿਬੜ ਗਈ ਕੋਈ ਰਿਸ਼ਤਾ ਮਿਸਤਾ ਨਹੀਂ ਕਮਾਲ ਹੈ ਤੁਹਾਡੀ ਯਾਰ ਤੁਸੀਂ ਸਾਨੂੰ ਘਰੋਂ ਸਦਾ ਲੈ ਹੁਣ ਤੁਸੀਂ ਆਂਦੇ ਕੋਈ ਰਿਸ਼ਤਾ ਰੁਸ਼ਤਾ ਨਹੀਂ ਤੇ ਤੁਸੀਂ ਦੁਬਈ ਚੋਂ ਆਏ ਬੈਠੇ ਹੋ ਉਹ ਦੁਬਈ ਚੋਂ ਨਹੀਂ ਆਏ ਬੈਠੇ ਲੋਕ ਸਾਨੂੰ ਤਾਨੇ ਦੇਸਨ ਮੈਂ ਤੁਸੀਂ ਰਿਸ਼ਤਾ ਲਵਣ ਗਏ ਤੇ ਕੀ ਬਣਿਆ ਆਪਦੇ ਜਾ ਕੇ ਕਰਤੂਤ ਦੱਸਿਆ ਹੈ ਅਸੇ ਉਹਨਾਂ ਦੇ ਘਰੇ ਗਏ ਤੇ ਗੰਦ ਕਰਕੇ ਉੱਥੇ ਬਹਿ ਗਏ ਸੀ ਚਾਚਾ ਅੱਗੇ ਕੋਈ ਪ੍ਰਾਣਾ ਆ ਜਾਵੇ ਤੇਰੀ ਧੀ ਇਵੇਂ ਹੀ ਕਰੰਦੀ ਹੈ ਓਏ ਅੱਗੇ ਦੇ ਜੋ ਕਦੀ ਨਹੀਂ ਕੀਤਾ ਤੁਹਾਡੀ ਫਿਤਰਤ ਵੇਖ ਕੇ ਨਾ ਤੇ ਉਹਨੂੰ ਕੁਝ ਹੋ ਗਿਆ ਚਾਚਾ ਚਲੋ ਜੀ ਅਸੀਂ ਖਾਚ ਮਾਰ ਬੈਠੇ ਆ ਨਾ ਤੇ ਉਸ ਗੱਲ ਦੀ ਮਾਫੀ ਸਾਨੂੰ ਦੇ ਤੇ ਚਾਜ ਦੀ ਤੰਦ ਪਾ ਬਸ ਤੁਹਾਨੂੰ ਮੇਰੀ ਧੀ ਮਾਫੀ ਹੈ ਜੇ ਰਾਂਝੋ ਦਾ ਆਪਣੀ ਬੱਚੀ ਹੋ ਜਲੇਬੀ ਚਾਓ ਤੇ ਸਿਰ ਲੈ ਜਾਓ ਰਿਸ਼ਤਾ ਮੈਂ ਹੋਰ ਕਿਦਾਂ ਕਰ ਲਈ ਉਹ ਬੜਿਆ ਮਰਜ਼ੀ ਆਲਾ ਯਾਰ ਜਲੇਬੀ ਨੂੰ ਦਫਾ ਕਰ ਆ ਵੇਖ ਮੈਂ ਮਾ ਤੇਰੇ ਗੋਡਿਆਂ ਨੂੰ ਹੱਥ ਲੈਣਾ ਤੇ ਰਿਸ਼ਤੇ ਦੀ ਗੱਲ ਪੱਕੀ ਕਰ ਵੇ ਭਰਾਵਾ ਪਾਗਲ ਖਾਨੇ ਦੇ ਵਿੱਚ ਜਾ ਕੇ ਮੈਂ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਨੀ ਤੇ ਮੈਂ ਉਸ ਘਰ 'ਚ ਰਿਸ਼ਤਾ ਨਹੀਂ ਕਰ ਸਕਦੀ ਜਿੰਦੇ ਵਿੱਚ ਸਾਰੇ ਪਾਗਲ ਹੋਵੇਂਗੇ ਲੈ ਅਸੀਂ ਪਾਗਲ ਅਸੀਂ ਰੋਟੀ ਦੀ ਜਗ੍ਹਾ ਤੇ ਮਿੱਟੀ ਖਾਂਦੇ ਆ ਇਹ ਲੱਗਦਾ ਮੈਨੂੰ ਤਾਂ ਇਹ ਲੱਗਦਾ
ਤੁਹਾਡੀ ਫਿਤਰਤ ਉਸ ਵੇਖ ਲਈਏ ਕਿ ਕਿਹੜੀ ਫਿਤਰਤ ਤੇ ਤੁਸੀਂ ਮਾਲਕ ਹੋ ਯਾਰ ਜਿਹੜੀ ਸਾਡੇ ਕੋ ਚਗਲ ਵਜਣੀ ਉਹ ਤਾਂ ਗਈ ਵੱਜ ਅਗਰ ਤੁਸੀਂ ਕੰਟਰੋਲ ਰੱਖਿਆ ਤਾਂ ਪੱਕੀ ਕਰ ਰਿਸ਼ਤੇ ਦੇ ਵੇ ਫਿਰਾਵਾ ਤੁਸੀਂ ਤਾਂ ਚਗਲ ਆ ਕੇ ਇੱਥੇ ਮਾਰ ਲਈ ਪਤਾ ਨਹੀਂ ਹੋਰ ਕਿੱਥੇ ਜਾਂਦੇ ਹੋ ਉਥਾਈਆਂ ਵੀ ਜਾ ਕੇ ਇਹ ਚਗਲ ਬਣਾਉਂਦੇ ਹੋ ਸਾਡੀਆਂ ਚਾਹ ਆਰਾਮ ਕੀਤੀ ਤਾਂ ਆਦੀ ਆਰਾਮ ਕੀਤੀ ਨਹੀਂ ਮੇਰੇ ਭੈਣ ਉਹ ਪੰਜੀਆਂ ਉਂਗਲੀ ਇੱਕੋ ਜੀਆਂ ਨਹੀਂ ਹੁੰਦੀਆਂ ਸਾਡਾ ਛੁਆਰ ਪੜਿਆ ਲਿਖਿਆ ਉਹਦੀ ਚੰਗੀ ਸੋਚ ਹੈ ਉਹਦੀ ਵੀ ਸੋਚ ਤੁਹਾਡੇ ਵਰਗੀ ਹੋਸੀ ਜਿਵੇਂ ਦੀ ਤੁਹਾਡੇ ਸਾਰੇ ਟੱਬਰ ਦੀ ਇੱਕੋ ਜੀ ਸੋਚ ਹੈ ਆ ਮੇਰੀ ਸੁਣੋ ਮੇਰੀ ਸੁਣੋ ਮੈਂ ਆਪਣੀ ਔਲਾਦ ਨਾਲ ਮਸ਼ਵਰਾ ਕਰਕੇ ਨਾ ਤੁਹਾਨੂੰ ਮੈਂ ਦੱਸੇ ਸਾਂ ਜੇ ਸਾਡਾ ਦਿਲ ਬਣ ਗਿਆ ਤੇ ਤੁਸੀਂ ਆ ਜਵਾ ਇਹ ਤਾਂ ਕੋਈ ਗੱਲ ਨਹੀਂ ਹੋਈ ਯਾਰ ਉਹਨੇ ਦੱਸ ਜਿਹੜੀ ਗੱਲ ਹੈ ਇੱਕ ਮਿੰਟ ਮੈਂ ਦੱਸ ਦਿੱਤਾ ਚਲੋ ਨਿਕਲ ਤੂੰ ਸਾਹਮਣੇ ਜ਼ਬਰਦਸਤੀ ਲੈ ਕੇ ਜਾਓ ਰਿਸ਼ਤਾ ਚਲੋ ਚਲੋ ਯਾਰ ਚਾਚਾ ਹਾਲੇ ਦੇ ਬਣਾਉਣ ਵਾਲੀ ਗੱਲ ਹੈ ਉਹ ਭਾਈ ਜਾਨ ਮਿਹਰਬਾਨੀ ਕਰ ਤੇ ਦੀਦ ਰਿਸ਼ਤਾ ਸਾਨੂੰ ਦੇ ਓਏ ਬਕਵਾਸ ਨਾ ਕਰ ਓਏ ਨੋਵੇ ਕਿ ਇੱਥੇ ਮੈਂ ਤੈਨੂੰ ਉਲੱਥਿਆਂ ਨਾਲ ਜੋੜ ਜਾਵਾਂ ਯਾਰ ਇਹ ਉਲੱਥਿਆਂ ਵਾਲੀ ਕਿਹੜੀ ਗੱਲ ਹੈ ਚਲੋ ਨਿਕਲ ਜਾ ਸਿਰ ਲੈ ਜਾ ਓਏ ਨਾ ਚਾਚਾ ਯਾਰ ਲਾੜ ਨਾ ਲਾ ਮੇਰੇ ਪਤਰੇ ਨੂੰ ਖਾਲੀ ਹੱਥ ਨਾ ਮੋੜ ਯਾਰ ਇਹਨੂੰ ਧੀ ਦੇ ਦੇ ਯਾਰ ਤੂੰ ਘਰੋਂ ਦੇ ਛੋੜ ਚਲੋ ਨਿਕਲ ਨਹੀਂ ਯਾਰ ਚਲੋ ਘਰ ਓਏ ਉਹਦੇ ਘਰ ਬੈਠੀ ਹੁੰਦੀ ਤਾਂ ਅਸੀਂ ਤੇਰੇ ਲਾ ਬਣਾਈ ਤੇ ਮੁੜ ਦਾ ਫੌਜ ਸਿਰ ਲੈ ਜਾ ਅੱਛਾ ਘਰ ਮਹਿਮਾਨ ਨਹੀਂ ਕਰਦੇ ਚਾਚਾ ਨਹੀਂ ਕਰਦੇ ਤੇ ਇਨਸਾਨੀਅਤ ਹੀ ਕੋਈ ਨਹੀਂ ਚਾਚਾ ਰਿਸ਼ਤਾ ਲੈਣਾ ਦੇਣਾ ਕਿਸਮਤ ਦੀ ਗੱਲ ਹੈ ਪਰ ਬੂਵੇ ਤਾਂ ਇਹਨੂੰ ਧੱਕੇ ਨਹੀਂ ਮਰੀਂਦੇ ਹੁੰਦੇ ਤੂੰ ਸਾਨੂੰ ਆਰਾਮ ਨਾਲ ਆਖ ਤੇ ਵਗ ਜਾ ਤੇ ਅਸੀਂ ਵਗ ਜਾਂਦੇ ਆ ਐ ਗੱਲ ਹੋਈ ਨਾ ਤੇਰੇ ਚ ਮੈਨੂੰ ਕੋਈ ਇਨਸਾਨੀਅਤ ਵਾਲੀ ਖੁਸ਼ਬੂ ਨਜ਼ਰ ਆਈ ਹੈ ਤੇ ਇੱਥੇ ਇੱਥੇ ਤਾਂ ਮੈਨੂੰ ਜ਼ਰੀ ਨਹੀਂ ਮਾਲੂਮ ਆਉਂਦਾ ਕਿ ਇਹਨਾਂ ਵਿੱਚ ਇਨਸਾਨੀਅਤ ਹੋਵੇ ਚਲੋ ਆਉਂਦੇ ਆਲੂ ਵੇਖ ਕੇ ਤੂੰ ਕੋਈ ਇਨਸਾਨੀਅਤ ਸਿੱਖ ਜਾ ਕਿ ਤੂੰ ਤਾਂ ਜਾਨਵਰ ਨਾ ਬਣ ਅੱਛਾ ਮੇਰੇ ਘਰ ਆ ਕੇ ਤੇ ਮੈਨੂੰ ਨਸੀਬ ਤਾਂ ਮੈਂ ਜਾਨਵਰ ਆ ਮੇਰੇ ਚ ਇਨਸਾਨੀਅਤ ਹੀ ਕੋਈ ਨਹੀਂ ਕੋਈ ਨਾ ਚਲੋ ਨਿਕਲੋ ਚਲੋ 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 ਛੋੜ ਦੇ ਮੂੰਹ ਨੂੰ ਮੈਨੂੰ ਅੱਗੇ ਹਯਾ ਆ ਗਈ ਠੀਕ ਹੈ ਨਿਕਲ ਜਾ ਹਯਾ ਤੂੰ ਕਿੱਥੇ ਲੈ ਜਾ ਚਲੋ ਆ ਹਾਏ ਬੇਤਾ ਅੱਛਾ ਕਿ ਕੁੱਤੇ ਤੇਰਾ ਮੂੰਹ ਨਹੀਂ ਤੇਰੇ ਸਾਈਆਂ ਦਾ ਮੂੰਹ ਤੂੰ ਤੁਹਾਡਾ ਤੱਕੇ ਸੇ ਤੈਨੂੰ ਮੂੰਹ ਪਲੇਟਾਂ ਨਹੀਂ ਚੱਲ ਪਲੇਟਾਂ ਆ ਜਾ ਆ ਜਾ ਇਹ ਤੁਹਾਡੀ ਔਕਾਤ ਹੈ ਤੁਹਾਡੀ ਔਕਾਤ ਨਜ਼ਰ ਆ ਗਈ ਇਹ ਕੰਮੀ ਹੋ ਤੁਸੀਂ ਕੰਮੀ ਝੂੜੇ ਹੋਰ ਕਰ ਰਿਸ਼ਤਾ ਹੋਰ ਕਰ ਮੈਂ ਤਰਕਾ ਹੀ ਖਲਾ ਪਿਓ ਆ ਮੇਰੀ ਧੀ ਤੈਨੂੰ ਕਿਹਾ ਪਤਾ ਮੈਂ ਇੱਕ ਬੰਦੇ ਨੂੰ ਰਾਜ਼ੀ ਕਰਨਾ ਹੈ ਆਪਣੇ ਮਸੇਰ ਨੂੰ ਉਸੇ ਗਲਿਆ ਰਿਸ਼ਤਾ ਮੈਂ ਉਹਨੂੰ ਤਾਂ ਰਾਜ਼ੀ ਕਰਨਾ ਹੈ ਤੇ ਮੈਨੂੰ ਪਤਾ ਹੀ ਨਾ ਦੀ ਕਾਲ ਦਾ ਜੀ ਉਹ ਜੇ ਉਹ ਠੋਕਾ ਲੈ ਅੱਗੂ ਬੰਦੇ ਹੀ ਉਹਦੇ ਗਲੰਦਾ ਵੀ ਉਸੇ ਆਈ ਸਤ ਦੇ ਛਿਛੜਨ ਤੋਂ ਤੂੰ ਆਗ ਲਾ ਲੈਣ ਲਈ ਕੋਣਾ ਇੱਥੇ ਰੁਕੇ ਨਾ ਓਏ ਹਲਕਿਆਂ ਤਰ੍ਹਾਂ ਨਾ ਜਲੇਬੀ ਚਾਕ ਲੈਵੇਂ ਇਹ ਵੀ ਲਾਨਤ ਮਗਰ ਪਾਏ ਗਿਆ ਲੈ ਜਾਵੇਂ ਮਗਰੋਂ ਕੀ ਆਂਦੇ ਉਸ ਨੂੰ ਆਖਣ ਦੇ ਕੀ ਆਂਦੇ ਉਸ ਨੂੰ ਨਾ ਆਪਣੇ ਨਾਲ ਚੰਗੀ ਕੀਤੀ ਹੈ ਚੰਗੀ ਤਾਂ ਇਹਨੇ ਕੀਤੀ ਉੱਥੇ ਨਾ ਵਾਚ ਵਾਚ ਕਰਿਆ ਨਾ ਤੇ ਆ ਰੋੜਾ ਨਾ ਪਵੇ ਆ ਰਿਸ਼ਤਾ ਤੇ ਲੈ ਤੇ ਜਾਵੀਏ ਆ ਤੂੰ ਹੈ ਹੀ ਬੋਰੀ ਅੱਗੇ ਵੀ ਕਦੇ ਵੀ ਤੂੰ ਸਾਡੇ ਨਾਲ ਕਿਤੇ ਗਈ ਹੈ ਕਿ ਤੂੰ ਫਤਿਹ ਹੋਈ ਹੈ ਆ ਨਿਆਲ ਦੇ ਮੂੰਹ ਵਾਲੇ ਆ ਹਾ ਚੁੰਨੀਆਂ ਅੱਖੀਆਂ ਵਾਲੇ ਮੇਰੇ ਜੋੜਾ ਹੀ ਤੂੰ ਬੈਠਾ ਖਲੋਤਾ ਤੈਨੂੰ ਜਵਾ ਕੇ ਤੂੰ ਘਰੇ ਬਾਜ ਮਾਲ ਨੂੰ ਪੱਟੇ ਪੋਲੇ ਤੇ ਤੂੰ ਹੀ ਤਾਂ ਕੀ ਲਵਣ ਆ ਗਿਆ ਵੀ ਅਸਾਂ ਦੋਵੇਂ ਆ ਜੇ ਤੋੜੇ ਕੰਮ ਹੋ ਜਾਵੇ ਆ ਮੈਂ ਨਾ ਹਾਂ ਨਾ ਘਨੇ ਬੰਦੇ ਵੇਖੋ ਨਾ ਕੁਛ ਨਹੀਂ ਆ ਕਿਆ ਤੁਸੀਂ ਦੋ ਜਣੇ ਹੋ ਤਾਂ ਤੁਹਾਨੂੰ ਤਰੰਗਣ ਹਾਂ ਬਿਲਕੁਲ ਸਹੀ ਆਂਦਾ ਪਿਓ ਨੇ ਆਪਣਾ ਕੀਮਾ ਬਣਾ ਛੱਡਣਾ ਹੈ ਹਾਂ ਕੀਮਾ ਤੂੰ ਰੰਨੂ ਆ ਵੀ ਜੋ ਤੇਰਾ ਕੀਮਾ ਬਣਾ ਛੱਡਣਾ ਮੁੜ ਬੰਦਿਆਂ ਦੀ ਮੁੱਛ ਤਾਂ ਲਹਾ ਚੱਕੇ ਤੂੰ ਉਹ ਖੱਚ ਜਈਆ ਗਾਲ ਮੁੱਛਾਂ ਤੇ ਨਹੀਂ ਮੁਕਦੀ ਬੰਦੇ 'ਚ ਦਿਲ ਲਾਉਣਾ ਚਾਹੀਦਾ ਲੜਾਣ ਵਾਸਤੇ ਤੇ ਉਹ ਮੇਰੇ 'ਚ ਹੈ ਜੇ ਤੇਰੇ 'ਚ ਦਿਲ ਹੋਵੇ ਤਾਂ ਇਹਨੂੰ ਨਾਲ ਕਿਉਂ ਲਿਆਂਦਾ ਵੇ ਉਹ ਮੈਂ ਆਖਿਆ ਚਾਰ ਬੰਦੇ ਘਰ ਦੇ ਚੰਗੇ ਹੁੰਦੇ ਨੇ ਚਾਰ ਬੰਦੇ ਘਰ ਦੇ ਸਾਰੇ ਲੈਂਤੀ ਹੁੰਦੇ ਨੇ ਹੁਣ ਚਾਹ ਬੰਦਿਆਂ ਦਾ ਸਵਾਦ ਲੈ ਲਿਆ ਹੁਣ ਤਾਂ ਵਿਹਲਾ ਟੁਰਿਆ ਜਾਂਦਾ ਲੰਤ ਨਿੱਕਾ ਤੂੰ ਹੈ ਲੰਤ ਨਿੱਕਾ ਤੂੰ ਇਹ ਕਮਾਲ ਹੈ ਲੰਤੀ ਤੂੰ ਹੈ ਵੱਡਾ ਜਿਹੜੀ ਤਾਂ ਵਾਚ ਵਾਚ ਕਰਨ ਲੱਗ ਪਿਆ ਜਿਹੜੇ ਦੇ ਪਿਓ ਦੀ ਕੰਡ 'ਚ ਲਿੱਤਰ ਮਾਰਿਆ ਵੀ ਹਾਂ ਅਸੀਂ ਹੋਰ ਹੁੰਦੀਆਂ ਸੁਣੀ ਰੱਖੀ ਆ ਚੁਣੀ ਰੱਖੀ ਤੂੰ ਤਾਂ ਗੱਲ ਹੀ ਨਾ ਕਰ ਸੁਣ ਸਹੀ ਕਰਦੀ ਤਬੀਅਤ ਆ ਤੇਰੀ ਬੜੀ ਤਬੀਅਤ ਹੈ ਜਿਵੇਂ ਗੱਲ ਅੜੂ ਨੂੰ ਜ਼ੁਕਾਮ ਹੋਇਆ ਹੋਇਆ ਹੁੰਦਾ ਠੀਕ ਹੈ ਤੁਸੀਂ ਮੋੜ ਇੱਥੇ ਪਾ ਜਿਹੜਾ ਖਾ ਲਾਇਕ ਲਓ ਮੈਂ ਮੋਟਰਸਾਈਕਲ ਲੈ ਕੇ ਬੰਨਾ ਲਗਾਈ ਨਾ ਤੇ ਮਗੂ ਚ ਲਿੱਤਰ ਪਿਆ ਪਤਾ ਲੱਗ ਜਾ ਸੀ ਯਾ ਤੂੰ ਆ ਲੈ ਵੇਖ ਲਾ ਉਹ ਵੀ ਛੱਡੀ ਜਾਂਦਾ ਭਲਾ ਉਹਦੀ ਕੋ ਗੱਲ ਦੀ ਸਮਝ ਆਈ ਹੈ ਲਬੜ ਲਬੜ ਕਰਦੇ ਹੋਗਾ ਨਿਕਲ ਗਿਆ ਸਾਨੂੰ ਤਾਂ ਬੜੀ ਸਮਝ ਆ ਗਈ ਤੂੰ ਕੰਨਾਂ ਚ ਰੂ ਦਿੱਤੀ ਬਣੀ ਆ ਮੈਂ ਰੂ ਕਾ ਨਹੀਂ ਦਿੱਤੀ ਬਣੀ ਆ ਕੰਨ ਤੁਹਾਡੇ ਖੁਦਾਉਂ ਰੂਆਂ ਨਾਲ ਭਰੇ ਵਦੇ ਨੇ ਤੈਨੂੰ ਸਹੀ ਨਹੀਂ ਸੁਣੀ ਜਾ ਬੇ ਵੋ ਕਰ ਛੱਡੀ ਸੰਤ ਸਹੀ ਸੁਣੀ ਜੋ ਸੇ ਆਖਿਆ ਮਾਂ ਦਾ ਬੰਨਾ ਕਰਾਸ ਕਰੇ ਨਾ ਤੁਸੀਂ ਆ ਜਾਓ ਆ ਜਾਓ ਉਹ ਤੁਹਾਡੀਆਂ ਹਰਕਤਾਂ ਵੇਖ ਕੇ ਉਸੇ ਗੱਲ ਕੀਤੀ ਹੈ ਕੀ ਅਸੀਂ ਇੱਥੇ ਕਰਦੇ ਪਏ ਅਸੀਂ ਡਾਂਸ ਕਰਦੇ ਪਏ ਆ ਇੱਥੇ ਤੇ ਆ ਡਾਂਸ ਨਾਲ ਕੰਮ ਵਾਧ ਕੀਤੀ ਖੋਤੇ ਨੇ ਹੋਰ ਵੇਖ ਲੈਖ ਦੀ ਲਾਨਾ ਤੇ ਵਾਖ ਦੀ ਲਾਨਾ ਤੇਰੇ ਤੇ ਵੀ ਮੈਨੂੰ ਮੇਰੇ ਮੂੰਹ ਨੂੰ ਛੱਡਿਆ ਤੂੰ ਬੜੀ ਲੰਬਰਦਾਰਾਂ ਦੀ ਧੀ ਆ ਇਹ ਤਾਂ ਮੁਸੱਲਣ ਜੇ ਮੈਂ ਮੁਸੱਲਣ ਆ ਨਾ ਤਾਂ ਤੂੰ ਵੀ ਤਾਂ ਮੁਸੱਲੀ ਹੈ ਮੇਰੇ ਮਾਮੇ ਦਾ ਪੋਤਰ ਹੈ ਤੂੰ ਮੂੰਹ ਮਾਰਦਾ ਪਿਆ ਮੁਸੱਲਣ ਹਾਂ ਤੇ ਮੈਂ ਤਾਂ ਹਾਂ ਮੈਂ ਕੋ ਮੁਕਰਦਾ ਪਿਆ ਹਾਂ ਤਾਂ ਹੁਣ ਮੈਨੂੰ ਕਿਉਂ ਮੇਰਾ ਮਾਰ ਲਿਆ ਤੂੰ ਚੁਦਰਾਟ ਬਣਾਈਨੀ ਹੈ ਲੰਬਰਦਾਰੀ ਵਾਲੀ ਚੁਦਰਾਟ ਬਣਾਈਨੀ ਹੈ ਮੇਰੇ ਚ ਤਮੀਜ਼ ਹੈ ਤੂੰ ਉਹ ਤਾਂ ਬਾ ਤਮੀਜ਼ ਰਹਿ ਗਿਆ ਤੇਰੇ ਚ ਬੜੀ ਤਮੀਜ਼ ਹੈ ਤੇਰੇ ਤਾਂ ਮੱਥੇ ਤੇ ਲਿਖਿਆ ਹੋਇਆ ਕਿ ਬਿੱਲੋ ਤਮੀਜ਼ ਵਾਲੀ ਹਾਂ ਮੇਰੇ ਤੇ ਲਿਖਿਆ ਹੋਇਆ
ਆ ਤੂੰ ਐਵੇਂ ਜਿਵੇਂ ਐਮਏ ਕੀਤਾ ਹੋਇਆ ਐਮਏ ਕਿ ਤੂੰ ਚੁੱਪ ਕਰ ਜਾ ਨਿਓਲ ਦੇ ਮੂੰਹ ਵਾਲਿਆ ਤੋਏ ਮੇਰੇ ਹੱਥੋਂ ਫੜੇਕ ਜਾਵਣਾ ਮੈਂ ਤਾਂ ਅਲਹਮਦੁਲਿਲਾ ਐਮਏ ਕੀਤਾ ਹੋਇਆ ਹਾਂ ਐਮਏ ਕੀਤਾ ਬੋਲਣ ਦਾ ਵਸਾ ਕੋ ਵਸਬ ਕੋਈ ਨੇ ਗੰਡੇ ਖਾਣੀ ਬਣਾ ਓ ਰੁ ਸੁਣ ਮੈਂ ਇਹ ਸੋਚ ਲਿਆ ਜਿਵੇਂ ਦੇ ਆਪਾਂ ਖਾਚਾ ਨਾ ਉਵੇਂ ਦੇ ਰਿਸ਼ਤਾ ਦੇਵਣ ਵਾਲੇ ਖਾਚਾ ਹਾਂ ਹਾਂ